ਹੈਲੋ ਆਦਾਬ ਨਮਸਕਾਰ ਸਤਿ ਸ਼੍ਰੀ ਅਕਾਲ ਐਵਰੀ ਮੰਡੇ ਸਿੰਘ ਦੇ ਫੰਡੇ ਤੇ ਤੁਹਾਡਾ ਸਵਾਗਤ ਹੈ। ਮੈਂ ਵਿਕਰਮ ਸਿੰਘ ਹਰ ਸੋਮਵਾਰ ਸਿੰਘ ਦੇ ਫੰਡੇ ਤੇ ਡਿਸਕਸ ਕਰਾਂਗੇ ਇੰਸ਼ੋਰੈਂਸ ਦੀਆਂ ਬਰੀਕੀਆਂ ਤੇ ਕਲੀਅਰ ਕਰਾਂਗੇ ਇਨਵੈਸਟਮੈਂਟਸ ਦੇ ਫੰਡੇ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ। ਤੇ ਜੇਕਰ ਤੁਸੀਂ ਵੀ ਰੱਖਣਾ ਚਾਹੁੰਦੇ ਹੋ ਆਪਣਾ ਅਪਡੇਟ ਤੇ ਨਹੀਂ ਕਰਨਾ ਚਾਹੁੰਦੇ ਕੋਈ ਫਾਈਨੈਂਸ਼ੀਅਲ ਮਿਸਟੇਕ ਤਾਂ ਸਾਡੇ ਇਸ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰਨ ਵਿੱਚ ਨਾ ਹੋ ਜਾਣਾ ਲੇਟ, ਨਹੀਂ ਤਾਂ ਫਿਰ ਐਵਰੀ ਮੰਡੇ ਯੂ ਵਿਲ ਮਿਸ ਸਿੰਘ ਦੇ ਫੰਡੇ। हाँ जी दोस्तों, एवरी मंडे ਸਿੰਘ ਦੇ ਫੰਡੇ ਦੇ ਅੱਜ ਦੇ ਐਪੀਸੋਡ ਦੇ ਵਿੱਚ HSF ਫੰਡੇ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ। ਉਹ ਇੱਕ ਐਸੀ ਇਨਵੈਸਟਮੈਂਟ ਹੈ ਜਿਸ ਤੇ ਕੋਈ ਟੈਕਸ ਨਹੀਂ ਲੱਗਦਾ। ਜਦੋਂ ਤੁਸੀਂ ਇਨਵੈਸਟ ਕਰਦੇ ਹੋ ਜਾਂ ਜਮ੍ਹਾਂ ਕਰਵਾਉਂਦੇ ਹੋ ਕੋਈ ਟੈਕਸ ਨਹੀਂ ਲੱਗਦਾ। ਜਦੋਂ ਤੁਹਾਡੇ ਉਸ ਪੈਸੇ ਉੱਤੇ ਗਰੋਥ ਹੋ ਰਹੀ ਹੁੰਦੀ ਹੈਗੀ ਹੈ, ਪੈਸਾ ਵੱਧ ਰਿਹਾ ਹੁੰਦਾ ਕੋਈ ਟੈਕਸ ਨਹੀਂ ਲੱਗਦਾ। ਤੇ ਜਦੋਂ ਤੁਸੀਂ ਉਹਨੂੰ ਵਿਡਰਾਅ ਯਾਨੀ ਕਿ ਉਹਨੂੰ ਕਢਵਾਉਣ ਜਾਂਦੇ ਹੋ ਤਦ ਵੀ ਕੋਈ ਟੈਕਸ ਨਹੀਂ ਲੱਗਦਾ। ਹੈਰਾਨ ਹੋ ਰਹੇ ਹੋਗੇ ਨਾ कि अजिही भी कोई इन्वेस्टमेंट है जिथे कोई टैक्स नहीं लगता, क्योंकि अक्सर जिहड़ा भी पैसा असीं कमाने हैं या असीं जोड़ते हैं सानूं उस ते टैक्स देना ही पैंदा है। पर हाँ जी, अजिही इन्वेस्टमेंट है जिस दे उत्ते ना तो जमा करवाउण दे उत्ते ना ग्रोथ उत्ते ते ना ही जदों तुसीं पैसा विड्रॉ कराउण जांदे हो तद भी कोई टैक्स लगता हैगा। बहुत सारिਆਂ ने इहनूं सही गैस कर लिया होना है जी। इस नूं कहंदे ने टैक्स फ्री सेविंग अकाउंट यानी कि TFSA। एक ऐसी इन्वेस्टमेंट जिस दे उत्ते टैक्स नहीं लगता, जमा कराने वेले टैक्स नहीं लगता, जदों उससे ग्रोथ हो रही होंदी है टैक्स नहीं लगता, जदों तुसीं उस तो पैसा विड्रॉ करते हो। हाँ जी फ्रेंड्स, है ना फंडा हैरान करने वाला। कोई टैक्स नहीं ਜਦੋਂ ਤੁਸੀਂ ਸੇਵ ਕਰਦੇ ਹੋ, ਕੋਈ ਟੈਕਸ ਨਹੀਂ ਜਦੋਂ ਤੁਹਾਡੇ ਪੈਸੇ ਤੋਂ ਗਰੋਥ ਹੋ ਰਹੀ ਹੁੰਦੀ ਹੈ, ਤਾਂ ਕੋਈ ਟੈਕਸ ਨਹੀਂ ਜਦੋਂ ਤੁਸੀਂ ਵਿਡਰਾਅ ਕਰਾਉਂਦੇ ਹੋ। ਪਰ ਇੱਕ ਚੀਜ਼ ਹੋਰ ਹੈਰਾਨ ਕਰਨ ਵਾਲੀ ਗੱਲ ਹੈਗੀ ਉਹ ਇਸ ਦੇ ਨਾਮ ਦੇ ਵਿੱਚ, ਕਿਉਂਕਿ ਇਸ ਦਾ ਨਾਮ ਰੱਖਿਆ ਗਿਆ ਟੈਕਸ ਫ੍ਰੀ ਸੇਵਿੰਗ ਅਕਾਊਂਟ, ਜਦ ਕਿ ਦਰਅਸਲ ਇਹ ਇੱਕ ਟੈਕਸ ਫ੍ਰੀ ਇਨਵੈਸਟਮੈਂਟ ਅਕਾਊਂਟ ਕਿਹਾ ਜਾਂਦਾ ਤਾਂ ਜ਼ਿਆਦਾ ਬਿਹਤਰ ਹੁੰਦਾ। ਔਰ ਬੈਂਕ ਆਫ ਮੌਂਟਰੀਅਲ ਦੀ ਇੱਕ ਰਿਪੋਰਟ ਵੀ ਇਹ ਕਹਿੰਦੀ ਹੈਗੀ ਹੈ ਕਿ 50% ਕੈਨੇਡੀਅਨਸ ਨੇ ਇਸ ਨੂੰ ਸਿਰਫ ਇੱਕ ਸੇਵਿੰਗ ਅਕਾਊਂਟ ਵਾਂਗ ਇਸਤੇਮਾਲ ਕੀਤਾ ਹੋਇਆ ਹੈਗਾ, ਜਿਵੇਂ ਕਿ ਉਹਨਾਂ ਦਾ ਬੈਂਕ ਦੇ ਵਿੱਚ ਚੈਕਿੰਗ ਤੇ ਸੇਵਿੰਗ ਅਕਾਊਂਟ ਹੁੰਦਾ ਹੈ, ਜਿਸ ਕਰਕੇ ਉਹ ਇਸ ਦੀ ਟੈਕਸ ਫ੍ਰੀ ਗਰੋਥ ਦਾ ਫਾਇਦਾ ਨਹੀਂ ਲੈ ਪਾ ਰਹੇ। तो दोस्तों, जेकर तुसी भी अपना TFSA अकाउंट खुलवाया हैगा तो तुसी भी अपने इस TFSA अकाउंट में जरूर रिव्यू करना कि की तुहाडी TFSA दे विच इन्वेस्टमेंट हुई है या तुहाडा पैसा सिर्फ कैश विच पिया होया है। तो एक्सपर्ट्स भी ये कहते हैं कि सानू अपनी इन्वेस्टमेंट स्पेशली द TFSA अकाउंट हैगा इनू समय समय ते रिव्यू करते रहना चाहिए, ताकि जेडे गोल्स या जेडे टारगेट्स लैके असीं अपनी इन्वेस्टमेंट शुरू की हैगी है वो किते विच विचाले ना रह जाण। तो दोस्तों, जेकर तुसीं TFSA अकाउंट खुलवाया है तो तुसीं उहदा रिव्यू करवाना चाहते हो, तो जे तुसीं नवां TFSA अकाउंट खुलवाना भी चाहते हो तो तुसीं साडे स्पॉन्सर्स ट्रूपैक्स फाइनैंशियल दे नाल कॉन्टैक्ट करके इन्हां दी वैबसाइट पर जाके अपॉइंटमेंट फिक्स कर सकते हो, या तुसीं इन्हां दे किसी भी एडवाइजर नूं कॉल करके एक अपॉइंटमेंट फिक्स करके अपना TFSA रिव्यू या नवां TFSA अकाउंट खुलवा सकते हो। सब तो पहला गल करिए कि TFSA अकाउंट हुंदा की है। ਇਹ TFSA ਅਕਾਊਂਟ ਯਾਨੀ ਕਿ ਟੈਕਸ ਫ੍ਰੀ ਸੇਵਿੰਗ ਅਕਾਊਂਟ ਸਾਲ 2008 ਦੇ ਫੈਡਰਲ ਬਜਟ ਦੇ ਵਿੱਚ ਉਸ ਵੇਲੇ ਦੇ ਮਿਨਿਸਟਰ ਆਫ ਫਾਈਨਾਂਸ ਜਿਮ ਫਲਰਟੀ ਵੱਲੋਂ ਪੇਸ਼ ਕੀਤਾ ਗਿਆ ਸੀ ਤੇ ਫਿਰ 1 ਜਨਵਰੀ 2009 ਨੂੰ ਇਸ ਨੂੰ ਲਾਗੂ ਕਰ ਦਿੱਤਾ ਗਿਆ। ਦਰਅਸਲ ਇਹ ਇੱਕ ਗਿਫਟ ਸੀ ਕੈਨੇਡੀਅਨ ਗਵਰਨਮੈਂਟ ਵੱਲੋਂ ਕੈਨੇਡੀਅਨਸ ਲਈ, ਤਾਂ ਕਿ ਉਹ ਆਪਣੀ ਸੇਵਿੰਗਸ ਨੂੰ ਟੈਕਸ ਫ੍ਰੀ ਗਰੋ ਕਰ ਸਕਣ। ਇਹ ਟੈਕਸ ਫ੍ਰੀ ਸੇਵਿੰਗ ਅਕਾਊਂਟ ਇੱਕ ਰਜਿਸਟਰਡ ਅਕਾਊਂਟ ਹੈ, ਯਾਨੀ ਕਿ ਇਸ ਦੀ ਦੇਖਰੇਖ CRA ਵੱਲੋਂ ਕੀਤੀ ਜਾਂਦੀ ਹੈ। तो रजिस्टर्ड प्लान होने करके जिथे सानू इहदे विच टैक्स फ्री ग्रोथ की सहूलत मिलती है उत्थे इहदे नाल कुछ शर्तां ते कुछ लिमिटेशंस भी ने, जिन्हां दे बारे असीं एपीसोड दे विच अगे गल करांगे। हाँ जी, हुण गल करिए कि TFSA अकाउंट कौन खुलवा सकता है। TFSA अकाउंट खुलवाने लई 3 शर्तां दा पूरा होना जरूरी है। पहली शर्त यह है कि तुहाडी उम्र 18 साल या 18 साल तो ज़्यादा, तुहाडे कोल वैलिड सिन ते तुसीं कैनेडियन रेजिडेंट होने चाहिए हो। ਹੁਣ ਸਾਡੇ ਤੋਂ ਕਈ ਵਾਰ ਇਹ ਪੁੱਛਿਆ ਜਾਂਦਾ ਹੈ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਜਾਂ ਵਰਕ ਪਰਮਿਟ ਹੋਲਡਰ ਨੇ ਕਿ ਉਹ ਵੀ TFSA ਅਕਾਊਂਟ ਖੁਲਵਾ ਸਕਦੇ ਨੇ। ਤੇ ਬੇਸ਼ੱਕ ਅਗਰ ਉਹ ਤਿੰਨੋਂ ਸ਼ਰਤਾਂ ਯਾਨੀ ਕਿ ਉਮਰ 18 ਸਾਲ ਜਾਂ 18 ਸਾਲ ਤੋਂ ਜ਼ਿਆਦਾ, ਉਹਨਾਂ ਕੋਲ ਵੈਲਿਡ ਸਿਨ ਹੈ ਤੇ ਕੈਨੇਡੀਅਨ ਰੈਜ਼ੀਡੈਂਟ ਨੇ, ਉਹ ਆਪਣਾ TFSA ਅਕਾਊਂਟ ਖੁਲਵਾ ਸਕਦੇ ਨੇ। ਤਾਂ ਇੱਥੇ ਇੱਕ ਹੋਰ ਫੰਡਾ ਮੈਂ ਤੁਹਾਨੂੰ ਦੱਸਾਂਗਾ। ਉਹ ਫੰਡਾ ਇਹ ਹੈ ਕਿ TFSA ਅਕਾਊਂਟ ਖੁਲਵਾਉਣ ਲਈ ਤੁਹਾਨੂੰ ਕੈਨੇਡੀਅਨ ਸਿਟੀਜ਼ਨ ਜਾਂ ਪਰਮਾਨੈਂਟ ਰੈਜ਼ੀਡੈਂਟ ਹੋਣਾ ਜ਼ਰੂਰੀ ਨਹੀਂ ਹੈ। ਤੇ ਇੱਕ ਹੋਰ ਨੁਕਤਾ, ਇੱਕ ਹੋਰ ਫੰਡਾ, ਤੁਹਾਡੀ टैक्स रिटर्न फाइल होनी भी जरूरी नहीं है जेकर तुसी TFSA अकाउंट खुलवाना चाहते हो। तो जेकर हुण तुसी TFSA अकाउंट नहीं खुलवाया तो अज ही जाके अपना TFSA अकाउंट जरूर खुलवा लेना, ताकि तुसी इहदी टैक्स फ्री ग्रोथ का पूरा बेनिफिट लै सको। हाँ जी, हुण सवाल यह है कि TFSA अकाउंट कित्थे खुलवाया जा सकता है। TFSA अकाउंट खुलवाने लई असीं फाइनैंशियल इंस्टीट्यूशंस यानी कि वित्तीय अदारे उन्हां विच जा सकते हैं, जिवें कि बैंक्स हैगे ने, फिर क्रेडिट यूनियंस हैगियां ने, ते इंश्योरेंस कंपनीज भी TFSA अकाउंट खोलदियां ने। अजकल कुछ ऑनलाइन एप्स भी है जिन्होंने राही आप TFSA अकाउंट खोल सकते हैं। अगर तुसी उम्र
सिन ਤੇ ਰੈਜ਼ੀਡੈਂਸੀ ਦੀ ਸ਼ਰਤਾਂ ਪੂਰੀਆਂ ਕਰਦੇ ਹੋ ਤਾਂ ਤੁਸੀਂ TFSA ਅਕਾਊਂਟ ਨੂੰ ਬੜੀ ਆਸਾਨੀ ਨਾਲ ਖੁਲਵਾ ਸਕਦੇ ਹੋ। ਪਰ ਇੰਪੋਰਟੈਂਟ ਚੀਜ਼ ਇਹਦੇ ਵਿੱਚ ਹੈਗੀ ਹੈ ਕਿ ਇਸ ਨੂੰ ਸੇਵਿੰਗ ਅਕਾਊਂਟ ਦੀ ਤਰ੍ਹਾਂ ਨਹੀਂ, ਇਹਨੂੰ ਅਸੀਂ ਇਨਵੈਸਟਮੈਂਟ ਅਕਾਊਂਟ ਦੀ ਤਰ੍ਹਾਂ ਇਸਤੇਮਾਲ ਕਰੀਏ। ਹਾਂਜੀ, ਹੁਣ ਇਹ ਗੱਲ ਤਾਂ ਹੋ ਗਈ ਕਿ TFSA ਅਕਾਊਂਟ ਕੌਣ ਖੁਲਵਾ ਸਕਦਾ ਹੈ, TFSA ਅਕਾਊਂਟ ਕਿੱਥੇ ਖੁਲਵਾਇਆ ਜਾ ਸਕਦਾ ਹੈ, ਤੇ ਹੁਣ ਅਸੀਂ ਗੱਲ ਕਰਾਂਗੇ ਕਿ TFSA ਅਕਾਊਂਟ ਖੁਲਵਾ ਲਿਆ, ਹੁਣ ਇਨਵੈਸਟਮੈਂਟ ਕਿੱਥੇ ਕੀਤੀ ਜਾਵੇ। ਜਿਵੇਂ ਕਿ ਮੈਂ ਪਹਿਲੇ ਜ਼ਿਕਰ ਕੀਤਾ ਸੀਗਾ ਕਿ TFSA ਜਾਂ ਟੈਕਸ ਫ੍ਰੀ ਸੇਵਿੰਗ ਅਕਾਊਂਟ ਇੱਕ ਰਜਿਸਟਰਡ ਪਲਾਨ ਹੈ, ਯਾਨੀ ਕਿ ਅਸੀਂ ਦੇਖ ਰੇਖ CRA ਵੱਲੋਂ ਕੀਤੀ ਜਾਂਦੀ ਹੈ, ਜਿੱਥੇ ਸਾਨੂੰ ਟੈਕਸ ਫ੍ਰੀ ਗਰੋਥ ਦੀ ਸਹੂਲਤ ਮਿਲਦੀ ਹੈ। ਉੱਥੇ ਹੀ ਨਾਲ ਕੁਝ ਸ਼ਰਤਾਂ ਤੇ ਕੁਝ ਲਿਮਿਟੇਸ਼ਨਸ ਨੇ, ਜਿਨ੍ਹਾਂ ਵਿੱਚ ਕਿ ਇਨਵੈਸਟ ਕਿੱਥੇ ਕੀਤਾ ਜਾਵੇ ਇਹ ਵੀ CRA ਵੱਲੋਂ ਤੈਅਸ਼ੁਦਾ ਜਾਂ ਮਨਜ਼ੂਰਸ਼ੁਦਾ ਇਨਵੈਸਟਮੈਂਟਸ ਨੇ, ਜਿੱਥੇ ਹੀ ਅਸੀਂ ਇਨਵੈਸਟ ਕਰ ਸਕਦੇ ਹਾਂ, ਜਿਵੇਂ ਕਿ GICs, ਬੌਂਡਸ, ਮਿਊਚੁਅਲ ਫੰਡਸ, ਸੈਗਰੀਗੇਟਡ ਫੰਡਸ ਤੇ ਕੁਝ ਖਾਸ ਤਰ੍ਹਾਂ ਦੀਆਂ ਸਿਕਿਉਰਿਟੀਜ਼ ਤੇ ਸ਼ੇਅਰਸ। ਤੇ ਜੇਕਰ ਤੁਸੀਂ ਕਿਸੇ ਕਾਬਿਲ ਫਾਈਨੈਂਸ਼ੀਅਲ ਐਡਵਾਈਜ਼ਰ ਨਾਲ ਮਿਲ ਕੇ TFSA ਅਕਾਊਂਟ ਦੇ ਬਾਰੇ ਡਿਸਕਸ਼ਨ ਕਰੋਗੇ ਤਾਂ ਡੈਫੀਨਿਟਲੀ ਉਹ ਤੁਹਾਨੂੰ ਇਹਨਾਂ ਇਨਵੈਸਟਮੈਂਟਸ ਦੀਆਂ ਬਰੀਕੀਆਂ ਬਾਰੇ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਪਾਵੇਗਾ ਤੇ ਤੁਸੀਂ ਆਪਣੀ ਰਕਮ ਨੂੰ ਵਧੀਆ ਤਰੀਕੇ ਨਾਲ ਗਰੋ ਕਰ ਪਾਵੋਗੇ। ਮੈਂ ਹੁਣ ਤੱਕ ਤੁਹਾਨੂੰ ਇਹ ਕਿਹਾ ਸੀਗਾ ਕਿ TFSA ਯਾਨੀ ਕਿ ਟੈਕਸ ਫ੍ਰੀ ਸੇਵਿੰਗ ਅਕਾਊਂਟ ਤੇ ਕੋਈ ਟੈਕਸ ਨਹੀਂ ਲੱਗਦਾ ਜਦੋਂ ਤੁਸੀਂ ਰਕਮ ਜਮ੍ਹਾਂ ਕਰਵਾਉਂਦੇ ਹੋ, ਜਦੋਂ ਤੁਹਾਡੀ ਰਕਮ ਤੇ ਗਰੋਥ ਹੋ ਰਹੀ ਹੁੰਦੀ ਹੈ ਤੇ ਜਦੋਂ ਤੁਸੀਂ ਆਪਣੀ ਰਕਮ ਵਿਦਡਰਾ ਕਰਾਉਂਦੇ ਹੋ ਤੁਹਾਨੂੰ ਕੋਈ ਟੈਕਸ ਨਹੀਂ ਲੱਗਦਾ। ਪਰ ਹੁਣ ਮੈਂ ਜੇਕਰ ਕਹਾਂ ਕਿ ਤੁਹਾਨੂੰ ਟੈਕਸ ਲੱਗ ਸਕਦਾ ਹੈ ਅਗਰ ਤੁਸੀਂ CRA ਵੱਲੋਂ ਗੈਰ ਮਨਜ਼ੂਰਸ਼ੁਦਾ ਜਾਂ ਨਾਨ ਕੁਆਲੀਫਾਈਡ ਇਨਵੈਸਟਮੈਂਟਸ ਦੇ ਵਿੱਚ ਇਨਵੈਸਟ ਕਰਦੇ ਹੋ ਤੇ TFSA ਉੱਤੇ ਵੀ ਟੈਕਸ ਲੱਗ ਸਕਦਾ ਹੈ, ਜਿਹੜਾ ਕਿ 50% ਦੇ ਲਗਭਗ ਹੋ ਸਕਦਾ ਹੈ। ਹੁਣ ਅਸੀਂ ਗੱਲ ਕਰਾਂਗੇ ਕਿ TFSA ਦੇ ਵਿੱਚ ਕਿੰਨੀ ਰਕਮ ਜਮ੍ਹਾਂ ਕਰਵਾਈ ਜਾ ਸਕਦੀ ਹੈ, ਕਿਉਂਕਿ ਟੈਕਸ ਫ੍ਰੀ ਸੇਵਿੰਗ ਅਕਾਊਂਟ ਹੈ। ਹਰ ਕੋਈ ਚਾਹੇਗਾ ਕਿ ਇਸ ਦੇ ਵਿੱਚ ਵੱਧ ਤੋਂ ਵੱਧ ਰਕਮ ਜਮ੍ਹਾਂ ਕਰਵਾਈ ਜਾਵੇ ਤਾਂ ਕਿ ਟੈਕਸ ਫ੍ਰੀ ਗਰੋਥ ਦਾ ਫਾਇਦਾ ਲਿਆ ਜਾ ਸਕੇ। ਪਰ ਇੱਕ ਰਜਿਸਟਰਡ ਅਕਾਊਂਟ ਹੈ, CRA ਇਸ ਦੀ ਦੇਖ ਰੇਖ ਕਰਦੀ ਹੈ, ਇਸ ਕਰਕੇ CRA ਨੇ ਕੁਝ ਲਿਮਿਟੇਸ਼ਨਸ ਜਾਂ ਕੁਝ ਸ਼ਰਤਾਂ ਰੱਖੀਆਂ ਨੇ ਕਿ ਅਸੀਂ 1 ਸਾਲ ਦੇ ਵਿੱਚ TFSA ਅਕਾਊਂਟ ਦੇ ਵਿੱਚ ਕਿੰਨੀ ਰਕਮ ਜਮ੍ਹਾਂ ਕਰਾ ਸਕਦੇ ਹਾਂ, ਜਿਸ ਨੂੰ ਅਸੀਂ ਕਿ ਕੰਟਰੀਬਿਊਸ਼ਨ ਰੂਮ ਕਹਿੰਦੇ ਹਾਂ। ਇਹ ਕੰਟਰੀਬਿਊਸ਼ਨ ਰੂਮ ਹਰ ਸਾਲ ਦੀ ਮਹਿੰਗਾਈ ਦੇ ਦਰ ਹਿਸਾਬ ਨਾਲ ਚੱਲਦਾ ਹੈ, ਉਸ ਨਾਲ ਤੈਅ ਕੀਤਾ ਜਾਂਦਾ ਹੈ। ਜਿਵੇਂ ਕਿ ਸਾਲ 2021 ਦਾ ਕੰਟਰੀਬਿਊਸ਼ਨ ਰੂਮ $6000 ਹੈ। ਹੁਣ ਜੇਕਰ ਕਿਸੇ ਸਾਲ ਤੁਸੀਂ ਆਪਣਾ ਕੰਟਰੀਬਿਊਸ਼ਨ ਰੂਮ ਇਸਤੇਮਾਲ ਨਹੀਂ ਕਰਦੇ ਤੇ ਇਹ ਕੰਟਰੀਬਿਊਸ਼ਨ ਰੂਮ ਅਗਲੇ ਸਾਲਾਂ ਦੇ ਵਿੱਚ ਜੁੜਦਾ ਜਾਂਦਾ ਹੈ। ਜਿਵੇਂ ਕਿ ਅਸੀਂ TFSA ਦੀ ਅਗਰ ਹਿਸਟਰੀ ਵੱਲ ਝਾਤ ਮਾਰੀਏ ਤਾਂ ਸਾਲ 2009 ਦੇ ਵਿੱਚ ਜਦੋਂ TFSA ਦੀ ਸ਼ੁਰੂਆਤ ਹੋਈ ਸੀ ਤੇ ਉਸ ਵੇਲੇ ਇਸ ਦੇ ਵਿੱਚ $5000 ਦਾ ਕੰਟਰੀਬਿਊਸ਼ਨ ਰੂਮ ਰੱਖਿਆ ਗਿਆ ਸੀ। ਇਸ ਤੋਂ ਬਾਅਦ ਹਰ ਸਾਲ ਇਹ ਕੰਟਰੀਬਿਊਸ਼ਨ ਰੂਮ ਵੱਧਦਾ ਅੱਜ 2021 ਦੇ ਵਿੱਚ ਇਹ ਕੰਟਰੀਬਿਊਸ਼ਨ ਰੂਮ ਟੋਟਲ $75500 ਹੋ ਚੁੱਕਾ ਹੈ। ਹੁਣ ਤੁਸੀਂ ਇੱਕ ਚੀਜ਼ ਤੇ ਗੌਰ ਕਰਨਾ ਕਿ ਜੇਕਰ ਤੁਸੀਂ ਸਨ 2009 ਦੇ ਵਿੱਚ 18 ਸਾਲ ਦੀ ਉਮਰ ਰੱਖਦੇ ਸੀ, ਤੁਹਾਡੇ ਕੋਲ ਵੈਲਿਡ SIN ਸੀ ਤੇ ਤੁਸੀਂ ਕੈਨੇਡੀਅਨ ਰੈਜ਼ੀਡੈਂਟ ਸੀਗੇ, ਅਗਰ ਤੁਸੀਂ ਉਸ ਵੇਲੇ ਅਕਾਊਂਟ ਖੁਲਵਾਇਆ ਤੇ ਉਹਦੇ ਵਿੱਚ ਕੰਟਰੀਬਿਊਟ ਨਹੀਂ ਕੀਤਾ ਜਾਂ ਹੁਣ ਤੱਕ ਤੁਸੀਂ ਅਕਾਊਂਟ ਨਹੀਂ ਖੁਲਵਾਇਆ, ਅੱਜ ਅਗਰ ਤੁਸੀਂ ਚਾਹੋ ਤਾਂ ਆਪਣੇ ਅਕਾਊਂਟ ਦੇ ਵਿੱਚ $75500 ਇੱਕੋ ਵਾਰ ਇਕੱਠੇ ਜਮ੍ਹਾਂ ਕਰਵਾ ਸਕਦੇ ਹੋ, ਉਸੇ ਕੋਈ ਟੈਕਸ ਨਹੀਂ। 75500 ਦੇ ਉੱਤੇ ਜਿੰਨੀ ਵੀ ਗਰੋਥ ਹੋਵੇਗੀ ਉਸ ਤੇ ਕੋਈ ਟੈਕਸ ਨਹੀਂ, ਤੇ ਉਸ ਤੋਂ ਬਾਅਦ 75000 ਤੇ ਉਸ ਤੇ ਹੋਈ ਗਰੋਥ ਨੂੰ ਅਗਰ ਤੁਸੀਂ ਕਢਵਾਉਣਾ ਚਾਹੋਗੇ ਉਸ ਤੇ ਵੀ ਕੋਈ ਟੈਕਸ ਨਹੀਂ ਹੈ। ਨਾ ਕਮਾਲ ਦੀ ਇਨਵੈਸਟਮੈਂਟ। ਭਾਵੇਂ ਮੈਂ ਬਹੁਤ ਵਾਰ ਕਹਿ ਚੁੱਕਾ ਹਾਂ ਕਿ ਇਹ ਟੈਕਸ ਫ੍ਰੀ ਸੇਵਿੰਗ ਅਕਾਊਂਟ ਹੈ, ਇਸ ਤੇ ਟੈਕਸ ਨਹੀਂ ਲੱਗਦਾ, ਪਰ ਅਜਿਹਾ ਜ਼ਰੂਰ ਕੁਝ ਹੈ ਕਿ ਜੇਕਰ ਤੁਸੀਂ ਅਜਿਹਾ ਕਰੋਗੇ ਤਾਂ ਤੁਹਾਨੂੰ TFSA ਉੱਤੇ ਟੈਕਸ ਦੇਣਾ ਪੈ ਸਕਦਾ ਹੈ। ਕਦੋਂ ਟੈਕਸ ਲੱਗ ਸਕਦਾ TFSA ਦੇ ਉੱਤੇ, ਇੱਕ ਕੰਟਰੀਬਿਊਸ਼ਨ ਰੂਮ ਕੀ ਹੁੰਦਾ ਹੈ ਤੇ TFSA ਬਾਰੇ ਹੋਰ ਸਾਰੇ ਫੰਡੇ, ਇਹਨਾਂ ਬਾਰੇ ਗੱਲ ਕਰਾਂਗੇ ਅਸੀਂ ਆਪਣੇ ਨੈਕਸਟ ਐਪੀਸੋਡ ਦੇ ਵਿੱਚ ਐਵਰੀ ਮੰਡੇ ਸਿੰਘ ਦੇ ਫੰਡੇ। ਤਾਂ ਜੇਕਰ ਤੁਸੀਂ ਵੀ ਰੱਖਣਾ ਚਾਹੁੰਦੇ ਹੋ ਆਪਣਾ ਅਪਡੇਟ, ਨਹੀਂ ਕਰਨਾ ਚਾਹੁੰਦੇ ਕਿ ਫਾਈਨੈਂਸ਼ੀਅਲ ਮਿਸਟੇਕ, ਤਾਂ ਸਾਡੇ ਇਸ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰਨ ਵਿੱਚ ਨਾ ਹੋ ਜਾਣਾ ਲੇਟ, ਨਹੀਂ ਤਾਂ ਫਿਰ ਐਵਰੀ ਮੰਡੇ ਯੂ ਵਿਲ ਮਿਸ ਸਿੰਘ ਦੇ ਫੰਡੇ।